ਸਾਰੇ ਦਿਨ ਵੇਖ ਲੋ ਸਭ ਕਾਰਾ ਤੋ
ਘੜੀ ਭਜਨ ਕਰੋ, ਸਿੰਘ ਪੱਟੜੀ ਨਾ ਪੈਸਾ ਦੇਣਾ, ਇੱਥੇ ਬੈਠੇ ਦਰ ਜਾਣਾ, ਸ਼ੇ ਬਣੀ ਤੇ ਸਲੰਦਰ ਹੋਇਆ ਪੈਦਾ, ਦੇਵ ਤੇ ਰਾਜ ਨਾਏ ਰਜਾ ਮੰਦਰ ਪੂਰਾ ਦਾ ਹੋਇਆ, ਸੁਖਣਾ ਵਰ ਆ ਗਿਆ, ਕੋਈ ਲੈਣਗੇ ਨਸੀਬਾ ਪਾਰੇ, ਤੇਰਾ ਨਾਮ ਦੋ ਖੜੀਆਂ ਕੋਈ ਕਰਨਗੇ ਨਸੀਬਾ ਪਾਰੇ, ਸਤ ਸੰਗੇ ਦੋ ਖੜੀਆਂ ਰਾਤ ਨੂੰ ਮੈਂ ਮੁਛ ਕਰੇ ਆਰਤੀ, ਜਿਨ੍ਹਾਂ ਨੂੰ ਦੇਵ ਤੇ ਕਰੇ, ਐਸੀ ਮੇਰ ਕਦੇ ਨਾ ਹੋਈ, ਜਿਹੜੀ ਤੇ ਅਬ ਜੇ ਕਰੀ, ਸਭਨਾ ਤੀਰਥਾਂ ਦਾ ਤੀਰਥ ਬਣਾਇਆ, ਪਾਪੀਆਂ ਦੇ ਬਖਸ਼ਣ ਜਿਹਦਾ ਕਿਤੇ ਨਾ ਹੋਵੇ ਨਸਤਾਰਾ, ਸੋ ਇੱਥੇ ਆਇਆ ਪਾਰ ਪਿਆ, ਪੀਲੀ ਚੁੱਕੀ ਕਮਾਲ ਬਾਲ ਪੱਕੜੀ, ਪਾਪੀਆਂ ਦਾ ਸਿਰ ਕੱਟਿਆ, ਹੁਣ ਮੇਰ ਜਰਜ ਦੀ ਕੀਤੀ, ਪਾਪੀਆਂ ਦਾ ਪੈਰ ਚੱਟਿਆ, ਪੀਲੀ ਚੁੱਕੀ ਮੋਰਲੀ ਹੱਥ ਪੱਕੜੀ, ਪਾਗੇ ਦਾਦਾ ਮਨ ਹਰਿਆ, ਹੁਣ ਫੇਰ ਚਰਜ ਦੀ ਕੀਤੀ, ਪਾਪੀਆਂ ਨੂੰ ਸਿਰ ਧਰਿਆ, ਯਾਰੀ ਲਾਈ ਐ ਜੰਡਾ ਲਾ ਨਾੜੇ, ਕਿਆ ਤੇਰੇ ਮਨ ਆ ਗਈ, ਕੋਈ ਲੈਣਗੇ ਨਸੀਬਾਂ ਵਾਲੇ, ਤੇਰਾ ਨਾਮ ਦੋ ਖੜੀਆਂ ਕੋਈ ਕਰਨਗੇ ਨਸੀਬਾਂ ਵਾਲੇ, ਸਤ ਸੰਗ ਦੋ ਖੜੀਆਂ ਆਵੋ ਆਵੋ ਚੰਡਾ ਲੋ ਆਵੋ, ਐਸਾ ਮੌਕਾ ਫੇਰ ਨਹੀਂ, ਹੱਥ ਕਲਮ ਮੁਆਫੀ ਵਾਲੀ ਪੱਕੜੀ, ਦੁਨੀਆਂ ਦੇ ਬਖਸ਼ਣ ਨੂੰ ਜਿਹੜਾ ਆਇਆ ਜਹਾਜ਼ ਚੜਾਇਆ, ਚੰਗਾ ਮੰਦਾ ਪੁੱਛਿਆ ਨਹੀਂ, ਹੁਣ ਤੇਰੇ ਪੇੜੇ ਦੀਆਂ ਉਡੀਕਾਂ, ਪਾਪੀਆਂ ਦੀ ਅਰਜ਼ ਸੁਣੀ, ਤੁਸੀਂ ਬਖਸ਼ ਦਵੋ ਮਹਾਰਾਜ, ਪਾਪੀਆਂ ਦੇ ਰੋਜ਼ ਵਿਗੜਨੇ, ਕੋਈ ਲੈਣਗੇ ਨਸੀਬਾਂ ਵਾਲੇ, ਤੇਰਾ ਨਾਮ ਦੋ ਖੜੀਆਂ ਕੋਈ ਕਰਨਗੇ ਨਸੀਬਾਂ ਵਾਲੇ, ਸਤ ਸੰਗ ਦੋ ਖੜੀਆਂ ਦੋ ਘੜੀਆਂ ਬੋਲੋ ਸਤਿਗੁਰੂ ਸ਼੍ਰੀ ਠਾਕੁਰ ਲਾਲ ਮਹਾਰਾਜ ਕੀ ਜੈ। ਬਹੁਤ ਹੀ ਧੰਨ ਭਾਗਾਂ ਵਾਲੇ ਹੈ ਜਿਹੜੇ ਵੀ ਮਨੁੱਖ, ਜਿਹੜੇ ਵੀ ਕੋਈ ਮਹਾਰਾਜ ਦਾ ਨਾਮ ਜਪਦੇ ਸਿਮਰਨ ਕਰਦੇ ਆ, ਧੰਨ ਭਾਗ ਉਹਨਾਂ ਦੇ।
ਜਿਹਨਾਂ ਦੇ ਮਨ ਵਿੱਚ ਇਹੀ ਚਿੰਤਾ ਰਹਿੰਦੀ ਹੈ ਕਿ ਅਸੀਂ ਮਹਾਰਾਜ ਦਾ ਨਾਮ ਜਪਣਾ, ਸਿਮਰਨ ਕਰਨਾ। ਸਤ ਸੰਗ ਵੀ ਉਹੀ ਕਰਦੇ ਜਿਹੜੇ ਮੈਂ ਮਹਾਰਾਜ ਦੀ ਕਿਰਪਾ ਕੋਈ ਕਰਨਗੇ ਨਸੀਬਾਂ ਵਾਲੇ। ਸਤ ਸੰਗ ਦੋ ਘੜੀਆਂ, ਜਿਹਦੇ ਭਾਗ ਚੰਗੇ ਹੈ ਨਾਮ ਵੀ ਉਹੀ ਜਪ ਸਕਦਾ ਜਿਹਦੇ ਪਰ ਮਹਾਰਾਜ ਦੀ ਕਿਰਪਾ ਹੋਵੇ, ਨਸੀਬ ਚੰਗੇ ਹੋਣ। ਕੋਈ ਲੈਣਗੇ ਨਸੀਬਾਂ ਵਾਲੇ ਤੇਰਾ ਨਾਮ ਦੋ ਘੜੀਆਂ। ਜਿੱਦਾਂ ਸਾਨੂੰ ਹੋਰ ਕੰਮ ਕਰਨੇ ਜ਼ਰੂਰੀ ਹੈ ਸੰਸਾਰ ਦੇ ਵਿੱਚ, ਜੇ ਕਿਸੇ ਨੂੰ ਕਹੀਏ ਕਹਿੰਦਾ ਮੈਨੂੰ ਕੰਮ ਨਹੀਂ ਹੈ, ਮੇਰੇ ਕੋਲ ਇੰਨਾ ਕੰਮ ਮੇਰੇ ਕੋਲ ਨਾਮ ਜਪਣ ਦਾ ਟਾਈਮ ਹੀ ਨਹੀਂ ਹੈ, ਸਤ ਸੰਗ ਵਿੱਚ ਜਾਣ ਦਾ ਟਾਈਮ ਹੀ ਨਹੀਂ ਹੈ। ਅਸੀਂ ਦੇਖਦੇ ਹਾਂ ਫਿਰ ਜਦ ਢਿੱਡ ਦੁਖਦਾ ਫਿਰ ਡਾਕਟਰਾਂ ਨੂੰ ਭੱਜਦਾ, ਫਿਰ ਟਾਈਮ ਮਿਲ ਜਾਂਦਾ ਜਦ ਡਾਕਟਰ ਕਹਿੰਦੇ ਇਹਨੂੰ ਐਡਮਿਟ ਕਰਨਾ ਪਏਗਾ, ਇਹਨੂੰ ਪੀਜੀਆ ਜਾਣਾ ਪਏਗਾ, ਫਿਰ ਉਹ ਟਾਈਮ ਕਿੱਥੇ ਤੋਂ ਮਿਲ ਗਿਆ। ਮਾਹਰ ਪਾਸੇ ਦਾ ਟਾਈਮ ਨਹੀਂ ਹੈ, ਸਤ ਸੰਗ ਵਿੱਚ ਜਾਣ ਦਾ ਟਾਈਮ ਨਹੀਂ ਹੈ। ਜਦ ਮਹਾਰਾਜ ਫਿਰ ਖਿੱਚਦੇ ਆ ਕਹਿੰਦੇ ਲੈ ਫਿਰ ਪਰਮੇਸ਼ਵਰ ਦੇ, ਜਾਂ ਅਸੀਂ ਮਹਾਰਾਜ ਨੂੰ ਭੁੱਲ ਬੈਠਦੇ ਫਿਰ ਮਹਾਰਾਜ ਦੇ ਨਵੇਂ ਨਵੇਂ ਰੋਗ ਲਗਾਉਂਦੇ, ਫਿਰ ਇਹ ਕਲਾੜ ਤੇਰੀ ਹੋ ਜਾਏ ਕਸੂਤੀ, ਵਿਗੜ ਜਾਏ ਮੂਰਖ ਧੰਦਾ। ਮਹਾਰਾਜ ਇੱਕੋ ਨਾੜ ਖਿੱਚਦੇ ਲੈ ਵੇ ਆ ਜਾ ਮੇਰੇ ਪਾਸ। ਜਦ ਤਕਲੀਫ ਪੈਂਦੀ ਫਿਰ ਨਾਮ ਜਪਦਾ, ਫਿਰ ਬੈਡ ਪਰ ਪਿਆ ਹੋਸਪਿਟਲ ਪਿਆ ਨਾਮ ਜਪਦਾ ਕਿ ਮਹਾਰਾਜ ਕਿਰਪਾ ਕਰੀ ਮੇਰੇ ਪਰ ਕਿਰਪਾ ਕਰ। ਫਿਰ ਤਾਂ ਰਿਸ਼ਤੇਦਾਰ ਵੀ ਕਰਨਾ ਪੈਂਦੇ ਆ, ਪਾਠ ਕਰਨ ਲੱਗ ਪੈਂਦੇ ਕਹਿੰਦੇ ਪਾਠ ਆ ਕਰੋ ਜੀ, ਉਹ ਕਰੋ ਜੀ, ਕਰਵਾਓ ਜੀ। ਜੇ ਪਹਿਲੇ ਅਸੀਂ ਸਤਸੰਗ ਵਿੱਚ ਚਲ ਜਾਈਏ, ਪਹਿਲੇ ਅਸੀਂ ਨਾਮ ਜਪ ਲਈਏ, ਅਸੀਂ ਮਹਾਰਾਜ ਦਾ ਨਾਮ ਜਪਦੇ ਨਹੀਂ ਆ ਜਸ਼ ਇੰਨਾ ਦੁੱਖ ਆਉਂਦਾ ਫਿਰ ਜਪਦੇ ਆ। ਦੁੱਖ ਮੇ ਸਿਮਰ ਸੰਗ ਕਰੇ, ਸੁੱਖ ਮੇ ਕਰੇ ਨਾ ਕੋਈ, ਗਰ ਸਿਮਰ ਸੁੱਖ ਮੇ ਕਰੇ ਤੋ ਦੁੱਖ ਕਾਹੇ ਕੋ ਹੋਏ। ਦੁੱਖ ਵੀ ਤਾਂ ਹੀ ਆਉਂਦੇ ਪ੍ਰੇਮੀਓ ਜਦ ਅਸੀਂ ਮਹਾਰਾਜ ਨੂੰ ਭੁੱਲ ਬੈਠਦੇ ਆ। ਇਹ ਵੀ ਇੱਕ ਜ਼ਰੂਰੀ ਕੰਮ ਹੈ, ਮਹਾਰਾਜ ਦਾ ਨਾਮ ਜਪਣਾ ਜ਼ਰੂਰੀ ਕੰਮ ਹੈ, ਸਤ ਸੰਗ ਵੀ ਕਰਨਾ ਜ਼ਰੂਰੀ ਹੈ। ਜਿੱਦਾਂ ਸਾਨੂੰ ਹੋਰ ਕੰਮ ਜ਼ਰੂਰੀ ਹੈ, ਸਾਨੂੰ ਮਹਾਰਾਜ ਦੇ ਪਿਆਰਿਆਂ ਦੀ ਸੰਗਤ ਕਰਨੀ ਜ਼ਰੂਰੀ ਹੈ, ਗੁਰੂਆਂ ਦੀ ਸੰਗਤ ਕਰਨੀ ਜ਼ਰੂਰੀ ਹੈ। ਗੁਰੂ ਉਹੀ ਹੈ ਜਿਹੜਾ ਮਹਾਰਾਜ ਪਾਸੇ ਦਾ ਚਾਨਣ ਕਰ ਦੇਵੇ, ਇਹਨੂੰ ਗਿਆਨ ਦੇ ਦੇਵੇ, ਭੁੱਲੇ ਹੋਈ ਆਤਮਾ ਨੂੰ ਸਿੱਧੇ ਰਾਹ ਪਾ ਦੇਵੇ, ਉਹੀ ਗੁਰੂ ਹੈ। ਹਨੇਰੇ ਤੋਂ ਕੱਢ ਕੇ ਚਾਨਣ ਵਿੱਚ ਖੜਾ ਕਰ ਦੇਵੇ ਵੀ ਮੈਂ ਕਿੱਥੇ ਤੋਂ ਆਇਆ, ਮੇਰਾ ਇਹ ਸੰਸਾਰ ਵਿੱਚ ਆਉਣ ਦਾ ਕਿਆ ਕੰਮ ਹੈ। ਕਿੰਨੇ ਕੀੜੇ ਮਕੌੜੇ ਆਏ ਸੰਸਾਰ ਦੇ ਵਿੱਚ, ਆਉਂਦੇ ਨੇ ਜਾਂਦੇ ਨੇ, ਪਰ ਜਿਹੜਾ ਸਾਨੂੰ ਖਾਸ ਸਾਨੂੰ ਵੀ ਭੇਜਿਆ ਮਹਾਰਾਜ ਨੇ, ਆਪਣੇ ਆਪ ਨੂੰ ਸੋਚੋ ਮਾਰਿਆ, ਧਿਆਨ ਲਗਾ ਕੇ ਅੱਖਾਂ ਬੰਦ ਕਰਕੇ ਕਿ ਮੈਨੂੰ ਮਹਾਰਾਜ ਨੇ ਭੇਜਿਆ ਇਸ ਸੰਸਾਰ ਦੇ ਵਿੱਚ, ਇਸ ਸਮ੍ਰਿਤੀ ਲੋਕ ਦੇ ਵਿੱਚ ਭੇਜਿਆ ਕੋਈ ਖਾਸ ਕੰਮ ਦਾ ਤਾਂ ਭੇਜਿਆ।
ਜਿਹੜਾ ਮੈਨੂੰ ਇਹ ਮਾਨਸ ਚੋਲਾ ਮਿਲਿਆ, ਜਿਹੜਾ ਮਿਲਣਾ ਬਹੁਤ ਹੀ ਦੁਰਲਭ ਹੈ, ਇਹ ਸੌਖਾ ਮਿਲਦਾ ਨਹੀਂ ਹੈ। 84 ਲੱਖ ਅਜੂਨਾਂ ਤੋਂ ਇਸ ਅਖੀਰ ਦਾ ਚੁੜਾਏ ਜਿਹਦੇ ਵਿੱਚ ਮਹਾਰਾਜ ਦਾ ਨਾਮ ਜਪ ਕੇ ਪਰਮ ਪਦ ਪਰਮ ਮੋਕਸ਼ ਪਾਲਦਾ ਜੀ। ਸਾਡੇ ਪਰ ਮਹਾਰਾਜ ਨੇ ਅਤੀ ਕਿਰਪਾ ਕੀਤੀ, ਕਿਉਂ ਕੀਤੀ ਹੈ? ਕੋਈ ਖਾਸ ਕੰਮ ਦਾ ਜਿਹੜਾ ਸਾਨੂੰ ਮਹਾਰਾਜ ਨੇ ਇਹ ਮਾਨਸ ਚੋਲਾ ਦਿੱਤਾ। ਇਹ ਸਾਨੂੰ ਵਾਰ ਵਾਰ ਸੰਤ ਮਹਾਤਮਾ ਮਹਾਰਾਜ ਦੇ ਪਿਆਰੇ ਅਵਤਾਰ ਪੈਗੰਬਰ ਵਾਰ ਵਾਰ ਸਾਨੂੰ ਕਹਿੰਦੇ ਨੇ, ਭਾਈ ਆ ਜਾ ਮਹਾਰਾਜ ਦੇ ਘਰ ਵੱਲ ਨੂੰ, ਆ ਜਾ ਮਹਾਰਾਜ ਦੇ ਰਸਤੇ ਵਿੱਚ ਚੱਲ ਜਾ। ਇਹ ਦੂਜੇ ਪੁੱਠੇ ਕੰਮਾਂ ਚ ਪਿਆ ਵਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਿਸੇ ਨੂੰ ਹੰਕਾਰ ਹੋ ਗਿਆ, ਮਾਇਆ ਦਾ ਹੰਕਾਰ, ਇਹ ਮੇਰੇ ਪੈਂਦੀ ਧਨ ਸੰਪਤੀ ਹੈ, ਨੀਂਦ ਆਉਂਦੀ ਨੀ, ਪਰ ਵਿੱਚ ਚਿੰਤਾ ਬਹੁਤ ਹੁੰਦੀ। ਦੇਖੋ ਨਾਮਦੇਵ ਜੀ ਨੂੰ ਹੋਸਟਲ ਸਿਕੰਦਰ ਲੋਧੀ ਨੇ ਮਣੀਆਂ ਦੇ ਨਾਲ ਜੜਿਆ ਹੋਇਆ ਬੰਧ ਦਿੱਤਾ ਸੀਗਾ। ਨਾਮਦੇਵ ਜੀ ਨੇ ਆਪਣੇ ਸਿਰ ਪਰ ਉਹ ਬੰਧ ਚੱਕਿਆ। ਉਸ ਟਾਈਮ ਰਾਜੇ ਨੇ ਕਿਹਾ ਵੀ ਕੋਈ ਗੱਲ ਨੀ, ਬਾਦਸ਼ਾਹ ਨੇ ਵੀ ਪਗ ਜੀ ਤੁਸੀਂ ਆ ਚੱਕੋ, ਵੀ ਨਾਲ ਮੈਂ ਇਹ ਬੰਦੇ ਭੇਜਦਾ। ਨਹੀਂ ਕਹਿੰਦੇ ਨਾਮਦੇਵ ਜੀ, ਕਹਿੰਦੇ ਇਹ ਮੈਂ ਆਪਣੇ ਮਹਾਰਾਜ ਵਾਸਤੇ ਰੱਖਣਾ ਹੈ, ਇਹ ਮੈਂ ਆਪਣੇ ਸਿਰ ਪਰ ਰੱਖਣਾ। ਲੇਕਿਨ ਫਿਰ ਵੀ ਸੁਰੱਖਿਆ ਵਾਸਤੇ ਰਾਜੇ ਦੇ ਨਾਲ ਭੇਜਤੇ ਸਿਪਾਹੀ। ਰਸਤੇ ਵਿੱਚ ਜਾਂਦਾ ਜਾਂਦਾ ਨਾਮਦੇਵ ਇਹ ਸੋਚਦਾ ਵੀ ਇਹ ਇੰਨਾ ਮਹਿੰਗਾ ਇੰਨਾ ਬੇਸ਼ਕੀਮਤੀ ਪਲਕ ਹੈ, ਜਦ ਮੈਂ ਆਪਣੇ ਕੋਲ ਰੱਖਾਂਗਾ ਤੇ ਮੇਰਾ ਧਿਆਨ ਤਾਂ ਇਹਦੇ ਵਿੱਚ ਲੱਗਿਆ ਰਹਿਣਾ ਵੀ ਕੋਈ ਚੋਰੀ ਨਾ ਕਰ ਜਾਵੇ, ਕੋਈ ਯਾਦ ਨਾ ਕਰ ਦੇਵੇ। ਤਾਂ ਨਾਮਦੇਵ ਜੀ ਦਾ ਮਨ ਚ ਆਇਆ ਨਾਲ ਨਦੀ ਜਿਹੜੀ ਹੈਗੀ ਹੈ ਚੱਲ ਰਹੀ ਸੀ ਉਹਦੇ ਵਿੱਚ ਹੀ ਉਹ ਪਲਕ ਸੁੱਟ ਦਿੱਤਾ। ਬਹੁਤ ਹਵਾਕਾਰ ਬਚੀ, ਰਾਜੇ ਨੂੰ ਪਤਾ ਲੱਗਿਆ। ਰਾਜੇ ਨੇ ਕਿਹਾ ਵੀ ਸੁਨੇਹਾ ਭੇਜਿਆ ਨਾਮਦੇਵ ਨੂੰ, ਨਾਮਦੇਵ ਜੀ ਆਏ ਕਹਿੰਦੇ ਵੀ ਐ ਕਰੋ ਵੀ ਜਿਹੜਾ ਪਲਕ ਜਿਹੜਾ ਹੈਗਾ ਵੀ ਉਹ ਮੈਨੂੰ ਚਾਹੀਦਾ, ਵੀ ਉਹਦੇ ਵਰਗਾ ਪਲਕ ਇੱਕ ਹੋਰ ਤਿਆਰ ਕਰਨਾ। ਕਾਰੀਗਰ ਹੈਗਾ ਉਦਾਂ ਦਾ ਪਲਕ ਦਿਖਾ ਕੇ ਫਿਰ ਉਦਾਂ ਦਾ ਤਿਆਰ ਕਰਵਾਉਣਾ, ਸਾਡੇ ਕੋਲ ਇੱਕੋ ਸੀ। ਪਤਾ ਸੀ ਰਾਜੇ ਨੂੰ ਵੀ ਇਹਦਾ ਪਲਕ ਸੁੱਟ ਦਿੱਤਾ। ਨਾਮਦੇਵ ਜੀ ਕਹਿੰਦੇ ਵੀ ਆ ਜਾਓ ਫਿਰ। ਉਹੀ ਨਦੀ ਦੇ ਕੋਲ ਆ ਗਏ ਨਾਮਦੇਵ ਜੀ, ਨਦੀ ਚ ਬੜੇ। ਨਾਮਦੇਵ ਜੀ ਨੇ ਪਲਕ ਕੱਢ ਕੇ ਰੱਖਤੇ, ਇਸ ਤੋਂ ਕਈ ਉਸ ਤੋਂ ਕੀਮਤੀ ਕੀਮਤੀ ਪਲਕ ਕੱਢ ਕੇ ਰੱਖਤੇ। ਪਰ ਜਿਹੜੇ ਮਹਾਰਾਜ ਦੇ ਪਿਆਰੇ ਹੋਏ, ਮਹਾਰਾਜ ਆਪਣੇ ਪਿਆਰਿਆਂ ਵਾਸਤੇ ਦਾਬੀ ਦਵਾਈ ਜੁਗ ਜੁਗ ਸੇ ਆਈ। ਮਹਾਰਾਜ ਦੱਬਿਆ ਪਤਾ ਕਿੰਨੇ ਦੱਬਦੇ ਆਏ ਆ, ਕਿਤੇ ਕਿਸੇ ਨੂੰ ਪਤਾ ਲੱਗ ਵੀ ਨਾ ਜਾਵੇ। ਹੁਣ ਤਾਂ ਸਤਸੰਗ ਖੁੱਲੇ ਹੁੰਦੇ ਆ, ਮਹਾਰਾਜ ਦਾ ਨਾਮ ਜਪ ਲੋ ਬੱਲੇ ਹੋ ਕੇ। ਉਸ ਟਾਈਮ ਦਾ ਨਾਮ ਜਪਣਾ ਵੀ ਬਹੁਤ ਔਖਾ ਸੀਗਾ,
ਜਿਹੜੇ ਮਹਾਰਾਜ ਦੇ ਸੱਚੇ ਪਿਆਰੇ ਨਾਮ ਜਪਦੇ ਆ ਮਹਾਰਾਜ ਉਹਨਾਂ ਵਾਸਤੇ ਉਹ ਖਜ਼ਾਨੇ ਖੋਲਦੇ ਆ ਜਿਹੜੇ ਖਜ਼ਾਨੇ ਇਹ ਦੁਨੀਆਂ ਵਿੱਚ ਨਹੀਂ ਆਏ। ਨਾਮ ਦੇਵ ਜੀ ਨੇ ਅਲੱਗ ਅਲੱਗ ਪਲਕ ਕੱਢ ਕੇ ਰੱਖਤੇ ਤਾਂ ਉਸ ਟਾਈਮ ਸਿਕੰਦਰ ਲੋਧੀ ਉਹਦੇ ਚਰਨਾਂ ਵਿੱਚ ਲੰਮਾ ਪੈ ਗਿਆ ਕਿ ਭਗਤ ਜੀ ਜੋ ਤੁਸੀਂ ਹੈ ਇਹ ਨਹੀਂ ਹੋ ਸਕਦਾ ਕੋਈ ਤੇਰੀ ਬੰਦਗੀ ਸੇ ਪਹਿਲੇ ਕੌਣ ਜਾਣਤਾ ਦਾ ਮੁਝੇ ਮਹਾਰਾਜੀ ਬੰਦਗੀ ਤੋਂ ਪਹਿਲਾਂ ਕੌਣ ਜਾਣਦਾ ਜੇ ਨਾਮ ਜਪਦੇ ਨਾਮ ਜਪ ਜਪ ਕੇ ਇਹ ਜੀਵ ਚਮਕ ਜਾਂਦਾ ਉਹਦੇ ਨੂਰ ਆ ਜਾਂਦਾ ਕਹਿੰਦੇ ਦੇਖੋ ਕਹਿੰਦੇ ਇਹ ਸਾਰਾ ਦਿਨ ਕਹਿੰਦਾ ਦੁਨੀਆਂ ਦੇ ਧੰਦੇ ਕੰਮ ਕਰਦਾ ਰਹਿੰਦਾ ਬੰਦਾ ਸ਼੍ਰੀ ਮਹਾਰਾਜ ਕੇ ਨਾਮ ਕੇ ਜਾਪ ਭਜਨ ਕੀਰਤਨ ਮੇ ਲਗਾਣਾ ਪੈਣਾ ਇਹ ਨਾਮ ਜਿਹਨੂੰ ਜਪਣਾ ਪੈਣਾ ਕੋਈ ਲੈਣਗੇ ਨਸੀਬਾਂ ਵਾਲੇ ਕੋਈ ਨਸੀਬ ਚੰਗੇ ਹੋਣਗੇ ਉਹੀ ਨਾਮ ਲੈਣਗੇ ਜਿਹੜੇ ਨਾਮ ਜਪਦੇ ਮਹਾਰਾਜ ਆਪ ਖੜੇ ਹੋਏ ਨੇ ਕੋਲ ਫਿਰ ਧੰਨ ਧੰਨ ਭਾਗ ਸਾਡੇ ਇੱਥੇ ਆਣ ਕੇ ਦਰਬਾਰ ਕਰੇ ਗਾਇਆ ਸ਼੍ਰੀ ਸਤਿਗੁਰੂ ਮਹਾਰਾਜ ਮਹਾਰਾਜ ਵਾਸਤੇ ਸਾਡੇ ਵਾਸਤੇ ਅਵਤਾਰ ਹੋਇਆ ਮਹਾਰਾਜ ਦਾ ਹੁਣ ਉਹਨਾਂ ਨੇ ਕਿਆ ਕੀਤਾ ਸਾਡੇ ਵਾਸਤੇ ਉਹ ਖਜ਼ਾਨੇ ਲੈ ਕੇ ਆਏ ਆ ਸਤਿਗੁਰੂ ਸ਼੍ਰੀ ਠਾਕੁਰ ਲਾਲ ਮਹਾਰਾਜ ਜੀ ਹਜ਼ਾਰਾਂ ਹੀ ਭਗਤਾਂ ਨੂੰ ਮਹਾਰਾਜ ਦੇ ਦਰਸ਼ਨ ਹੋਏ ਹੁਣ ਵੀ ਹੋ ਰਹੇ ਆ ਜਿਹੜੇ ਸੱਚੇ ਮਨ ਦੇ ਨਾਲ ਪ੍ਰੀਤੀ ਲਗਾਉਂਦੇ ਨੇ ਸਤਿਗੁਰੂ ਸ਼੍ਰੀ ਮਹਾਰਾਜ ਠਾਕੁਰ ਜੀ ਹੁਣ ਵੀ ਦਰਸ਼ਨ ਦਿੰਦੇ ਨੇ ਠਾਕੁਰ ਜੀ ਮੇਰੇ ਐਵੇਂ ਦੁਨੀਆਂ ਪੂਜਦੀ ਮੇਰੇ ਸਤਿਗੁਰੂ ਠਾਕੁਰ ਦੁਨੀਆਂ ਤਾਂ ਹੀ ਪੂਜਦੀ ਆ ਮੇਰੇ ਠਾਕੁਰ ਜਾਂ ਠਾਕੁਰ ਜੀ ਸਾਰਿਆਂ ਨੂੰ ਦਰਸ਼ਨ ਦਿਖਾਉਂਦੇ ਮਹਾਰਾਜ ਆਪਣੇ ਆਪਣੇ ਚਮਤਕਾਰ ਵੀ ਦਿਖਾਉਂਦੇ ਸਮੇਂ ਸਮੇਂ ਤੇ ਉਸ ਟਾਈਮ ਦੀ ਗੱਲ ਹੈ ਕਿ ਨੇਪਾਲ ਬੀਕਾਨੇਰ ਨੇਪਾਲ ਜੈਪੁਰ ਆਦਿ ਹਰੇਕ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ ਕਿਉਂਕਿ ਆਰਤੀਆਂ ਵਿੱਚ ਭਜਨਾਂ ਵਿੱਚ ਮਹਾਰਾਜ ਦੇ ਭਗਤਾਂ ਦੇ ਨਾਮ ਵੀ ਆਉਂਦੇ ਆ ਅਮਰ ਚੰਦਰਿਕਾ ਵਿੱਚ ਇਸ ਕਰਕੇ ਅਜੇ ਸਤਿਗੁਰੂ ਸ਼੍ਰੀ ਠਾਕੁਰ ਲਾਲ ਮਹਾਰਾਜ ਨੇ ਸਾਡੇ ਵਾਸਤੇ ਕਿੰਨਾ ਕੁਛ ਕੀਤਾ ਸਾਡੇ ਵਾਸਤੇ ਕਿੰਨੇ ਭਾਗ ਲਗਾਏ ਸਾਡੇ ਜੇ ਮਹਾਰਾਜ ਸਾਡੇ ਤੇ ਕਿਰਪਾ ਨਾ ਕਰਦੇ ਆਪਾਂ ਨਹੀਂ ਅਸੀਂ ਕਿੱਥੇ ਅੱਜ ਕੁਪਰਾ ਖਾਂਦੇ ਫਿਰਨਾ ਸੀਗਾ ਆਪਾਂ ਨੇ ਕਿੱਥੇ ਕਿੱਥੇ ਅਸੀਂ ਮਰਨਾ ਸੀਗਾ ਪੁੱਠੇ ਕੰਮਾਂ ਚ ਲੱਗਿਆ ਹੋਣਾ ਸੀਗਾ ਕਿ ਸਾਨੂੰ ਸਿੱਧੇ ਰਾਹ ਪਾ ਦਿੱਤਾ ਮਹਾਰਾਜ ਨੇ ਕਿਉਂਕਿ ਮਹਾਰਾਜ ਨੇ ਆ ਕੇ ਦਰਬਾਰ ਲਗਾਇਆ ਸੰਤ ਸੰਗਤ ਦਾ ਇਹ ਉਸ ਘਰ ਦਾ ਦਰਬਾਰ ਲਗਾਇਆ ਜਿਸ ਘਰ ਦੇ ਸਤਸੰਗ ਸੁਣਨ ਦੇ ਨਾਲ ਪਰਮ ਮੋਕਸ਼ ਮਿਲਦਾ ਹੈ ਪਰਮ ਧਾਮ ਮਿਲਦਾ ਜਿਹਨਾਂ ਪਾਪੀ ਨੂੰ ਕੋਈ ਪੁੱਛਦਾ ਨਹੀਂ ਸੀਗਾ ਉਹਨਾਂ ਪਾਪੀਆਂ ਨੂੰ ਫੜਿਆ ਮਹਾਰਾਜ ਨੇ ਪਾਪੀਆਂ ਦੇ ਤਾਰਨ ਨੂੰ ਸੱਚ ਖੰਡ ਨੂੰ ਛੱਡੀ ਇੱਥੇ ਆਇਆ ਮਹਾਰਾਜ ਦੇ ਪਾਪੀਆਂ ਨੂੰ ਤਾਰਨ ਵਾਸਤੇ ਸੱਚ ਖੰਡ ਨੂੰ ਛੱਡ ਕੇ ਆ ਗਿਆ ਕਹਿੰਦੇ ਮੈਂ ਤਾਂ ਪਾਪੀਆਂ ਨੂੰ ਤਾਰਦਾ ਪਾਪੀਆਂ ਦੇ ਤਾਰਨ ਨੂੰ ਰੱਬ ਠਾਕੁਰ ਬਣ ਕੇ ਆਇਆ ਪਾਪੀਆਂ ਦੇ ਤਾਰਨ ਨੂੰ ਰੱਬ ਠਾਕੁਰ ਬਣ ਕੇ ਆਇਆ ਠਾਕੁਰ ਜੀ ਆਏ ਮੇਰੇ ਤਾਰਨ ਵਾਸਤੇ
ਜਿਹੜੇ ਮਹਾਰਾਜ ਦੇ ਸਤਸੰਗ ਚ ਬੈਠਦੇ ਨੇ ਠਾਕੁਰ ਜੀ ਦੇ ਮਹਾਰਾਜ ਉਹਨਾਂ ਨੂੰ ਦਰਸ਼ਨ ਵੀ ਦਿੰਦੇ ਪਏ। ਇਹ ਨਹੀਂ ਵੀ ਝੂਠ ਦੀਆਂ, ਇਹ ਸੱਚ ਹੈ, ਸਤ ਸੰਜ ਵੀ ਸੱਚ ਹੈ। ਕਈ ਤਾਂ ਮਨ ਚ ਸੋਚਦੇ ਵੀ ਕਿਆ ਵਜੇ ਝੂਠੇ ਮਾਰੀ ਜਾਂਦੇ ਆ, ਇਹ ਸੱਚ ਗੱਲਾਂ ਏ। ਮਹਾਰਾਜ ਦੀਆਂ ਕਥਾਵਾਂ ਸੱਚ ਨੇ, ਸਾਖੀਆਂ ਸੱਚ ਨੇ। ਜਿਹਨਾਂ ਜਿਹਨਾਂ ਨੂੰ ਦਰਸ਼ਨ ਹੋਏ ਉਹਨਾਂ ਨੂੰ ਪਤਾ ਮਿਲਿਆ ਵੀ ਉਹ ਕਿਆ ਹੁੰਦਾ। ਇਸ ਕਰਕੇ ਮੇਰੇ ਵਰਗੇ ਪਾਪੀਆਂ ਨੂੰ ਤਾਰਨ ਵਾਸਤੇ ਮਹਾਰਾਜ ਕਿਆ ਔਖਾ ਏ। ਮੁਝ ਕੋ ਹੈ ਮੁਸ਼ਕਿਲ ਪਰ ਤੁਝ ਕੋ ਸੁਖਾਰੀ। ਮੈਨੂੰ ਤਾਂ ਔਖੀ ਆ ਮਹਾਰਾਜ, ਤੁਹਾਡੇ ਵਾਸਤੇ ਬਹੁਤ ਸੌਖੀ ਆ। ਤੇਰੀ ਰਹਿਮ ਆਜਮਦੇ ਚਾਈ ਹੋਈ ਹੈ, ਅਚੰਬਾ ਦਿਖਾ ਦੇ ਤੂੰ ਸੰਤ ਕੋ ਇਸ ਯੁਗ, ਕਹਿ ਨੀਚੋ ਪੈ ਰਹਿਮਤ ਵੀ ਆਈ ਹੋਈ ਹੈ। ਅਚੰਬਾ ਮਹਾਰਾਜ ਆਪਣੇ ਭਗਤਾਂ ਵਾਸਤੇ ਚੰਬਾ ਕਰਕੇ ਦੱਸਦੇ, ਆਪਣੇ ਭਗਤਾਂ ਦੀ ਲਾਜ ਰੱਖਣ ਵਾਸਤੇ ਮਹਾਰਾਜ ਜਾਂਦੇ ਆਪ। ਪਾਪੀਆਂ ਨੂੰ ਤਾਰਨ ਵਾਸਤੇ ਗੁਨਾਹਗਾਰ ਹੋ ਕੇ ਤਾਰਨ ਕਾ ਸੁਨਾ ਇਕਰਾਰ ਹੈ ਤੇਰਾ, ਨਹੀਂ ਤੁਝ ਸੇ ਬੜਾ ਕੋਈ ਬੜਾ ਦਰਬਾਰ ਹੈ ਤੇਰਾ। ਖਜ਼ਾਨਾ ਰਹਿਮਤੀ ਖੋਲਾ ਗੁਨਾਹੀ ਨੀਚ ਸਾਧਨ ਕਾ। ਮਹਾਰਾਜ ਦੇ ਖਜ਼ਾਨੇ ਖੋਲਦੇ, ਉਹ ਖਜ਼ਾਨੇ ਖੋਲੇ ਤਾਰਨ ਵਾਸਤੇ, ਰਹਿਮਤਾਂ ਦੇ ਖਜ਼ਾਨੇ ਕਿਰਪਾ ਕਰਦੇ। ਮਹਾਰਾਜ ਸਤਸੰਗ ਦੇ ਵਿੱਚ ਪਰਮ ਧਾਮ ਲੈ ਕੇ ਆਏ ਨੇ, ਪਰਮ ਧਾਮ ਪ੍ਰਗਟ ਕਰ ਦਿੰਦੇ ਨੇ। ਜਿਹੜੇ ਸਤਸੰਗ ਸੱਚੇ ਮਨ ਦੇ ਨਾਲ ਮਹਾਰਾਜ ਦੇ ਸਤਸੰਗ ਬੈਠਦੇ ਆ, ਭਰੋਸੇ ਗਲਤ ਕਰਕੇ ਦਿੱਤਾ, ਭਰੋਸਾ ਏ ਕਹੀ ਆਹੋ ਤੋ ਐਸੋ, ਅਸੀਂ ਭਰੋਸਾ ਕਰਕੇ ਕਹਿੰਦੇ ਆ। ਜਿਹੜੇ ਸੱਚੇ ਮਨ ਦੇ ਨਾਲ ਮਹਾਰਾਜ ਦੇ ਸਤਸੰਗ ਬੈਠਦੇ ਨੇ, ਨਾਮ ਜਪਦੇ ਨੇ, ਮਹਾਰਾਜ ਆਪ ਪ੍ਰਗਟ ਹੁੰਦੇ ਨੇ, ਪਰਮ ਧਾਮ ਪ੍ਰਗਟ ਹੁੰਦਾ ਹੈ, ਅੱਖਾਂ ਸਾਹਮਣੇ ਪ੍ਰਗਟ ਹੁੰਦਾ ਹੈ। ਹਮਾਂਦੜਾਂ ਦੇ ਤਾਰਕ ਨੂੰ ਸੁੱਚੇ ਮੋਤੀਆਂ ਦੇ ਮੰਦਰ ਤੇ ਆ ਕੇ ਮਿੱਟੀ ਵਿੱਚ ਆਣ ਵਸਿਆ, ਸੁੱਚੇ ਮੋਤੀਆਂ ਦੇ ਮੰਦਰ ਨੇ ਆਇਆ ਮਿੱਟੀ ਵਿੱਚ ਰੰਗ ਵਸਿਆ। ਮਹਾਰਾਜ ਨੇ ਦੇਖੋ ਸਾਡੇ ਵਾਸਤੇ ਉਹ ਮੋਤੀਆਂ ਦੇ ਪਰੰਗ ਉਹ ਸਭ ਕੁਝ ਛੱਡ ਕੇ ਸਾਡੇ ਕੋਲ ਆਏ, ਅਸੀਂ ਫੇਰ ਵੀ ਪਛਾਣ ਨਹੀਂ ਕਰ ਰਹੇ ਨਾ ਕੀਤੀ, ਜਦ ਕੀਤੀ ਹੈ ਤਾਂ ਮਹਾਰਾਜ ਇਸ ਮ੍ਰਿਤਯੂ ਲੋਕ ਦੀ ਜਿੰਦਾ ਕਰਕੇ ਵਾਪਸ ਹੋ ਗਏ। ਨੂਰ ਜਪਦਾ ਮਹਾਰਾਜ ਦਾ ਸਤਸੰਗ ਦੇ ਵਿੱਚ ਬੈਠ ਕੇ ਲੱਗਦਾ ਪਤਾ ਵੀ ਮਹਾਰਾਜ ਦਾ ਕਿਆ ਨੂਰ ਹੈ, ਕਿਆ ਜਲ ਵੀ ਮਹਾਰਾਜ ਸਾਡੇ ਵਾਸਤੇ ਦਿਖਾਏ। ਸੁੱਚੇ ਮੋਤੀਆਂ ਦੇ ਮੰਦਰ ਦੇ ਆਇਆ ਮਿੱਟੀ ਵਿੱਚ ਰੰਗ ਵਸਿਆ, ਜਿੱਥੇ ਮਹਾਰਾਜ ਬੈਠ ਕੇ ਰੰਗ ਵਸ ਗਿਆ ਜੀ, ਜੰਗਲ ਵਿੱਚ ਮੰਗਣ ਲੱਗ ਜਾਂਦੇ ਆ ਜਿੱਥੇ ਵਾਸਾ ਹੋਵੇ ਸੰਤਾਂ ਦਾ। ਜਿਸ ਜਗ੍ਹਾ ਤੇ ਮਹਾਰਾਜ ਦਾ ਵਾਸ ਹੋ ਜੇ ਬੈਠ ਕੇ ਮਹਾਰਾਜ, ਉਹ ਭੂਮੀ ਵੀ ਪਵਿੱਤਰ ਹੋ ਜਾਂਦੀ ਹੈ। ਮਿੱਟੀ ਚ ਰੰਗ ਵਸ ਜਾਂਦਾ, ਉਹ ਮਿੱਟੀ ਨੂੰ ਹੱਥ ਲਾਏ ਤੇ ਰੰਗ ਚੜ ਜਾਂਦਾ ਨਾਮ ਦਾ।
ਭਾਗਾ ਵਾਲਿਆਂ ਨੂੰ ਨਾਮ ਰੰਗ ਲੱਗਦਾ, ਨਾਮ ਰੰਗ ਲੱਗਦਾ। ਕਰਮਾਂ ਵਾਲਿਆਂ ਨੂੰ ਨਾਮ ਰੰਗ ਲੱਗਦਾ, ਨਾਮ ਰੰਗ ਲੱਗਦਾ। ਦੂਰੀ ਮਹਿਲਾਂ ਦੇ ਤਖ਼ਤ ਤੇ ਆਗੇ ਤਖ਼ਤ ਪਰ ਆਣ ਬੈਠਾ, ਦੂਰੀ ਮਹਿਲਾਂ ਦੇ ਤਖ਼ਤ ਨੇ ਆਇਆ ਤਖ਼ਤ ਪਰ ਰੰਗ ਵਸਿਆ। ਲਾਲਾ ਮਣੀਆਂ ਦੇ ਪਲਕ ਤੇ ਆਗੇ ਟੁੱਟੀ ਮੰਜੀ ਆਣ ਬੈਠਾ, ਲਾਲਾ ਮਣੀਆਂ ਦੇ ਪਲਕ ਦੇ ਆਇਆ ਟੁੱਟੀ ਮੰਜੀ ਰੰਗ ਵਸਿਆ। ਟੁੱਟੀ ਮੰਜੀ ਦੇ ਆਗੇ ਮਹਾਰਾਜ ਬੈਠ ਕੇ ਛੱਡ ਦਿੱਤੇ ਮਹਾਰਾਜ ਨੇ ਉਹ ਐਸ਼ਵਰਿਆ, ਉਹ ਪਲਕ ਛੱਡ ਦਿੱਤੇ ਜਿਹੜੇ ਮੋਤੀਆਂ ਜੜੇ ਹੋਏ ਸੀਗੇ, ਹੀਰੇ ਨਾਲ ਜਵਾਹਰ ਰਾਤ ਨਾਲ ਜੜੇ ਹੋਏ ਸੀਗੇ, ਉਹਨਾਂ ਨੂੰ ਛੱਡ ਕੇ ਮਹਾਰਾਜ ਸਾਡੇ ਕੋਲ ਆ ਗਏ। ਇੱਕ ਟੁੱਟੀ ਮੰਜੀ ਬੈਠ ਕੇ ਉੱਥੀ ਬੈਠ ਕੇ ਮਹਾਰਾਜ ਨੇ ਤਾਰ ਦਿੱਤੇ, ਉਹ ਛੱਡ ਕੇ ਲਾਲਾ ਮਣੀਆਂ ਦੇ ਪਲਕ ਟੁੱਟੀ ਮੰਜੀ ਤੇ ਰੰਗ ਵਸ ਗਿਆ। ਉਹ ਮੰਜੀ ਵੀ ਅੱਜ ਪੂਜਣ ਯੋਗ ਹੈ ਜਿੱਥੇ ਮਹਾਰਾਜ ਬੈਠੇ ਆ। ਮਹਾਰਾਜ ਦੇਖਿਆ ਮੇਰੇ ਭਗਤ ਨਹੀਂ ਤਰ ਸਕਦੇ, ਇਹਨਾਂ ਦੇ ਕਾਨੂੰਨ ਹੈ ਵੇਦਾਂ ਪੜ੍ਹਤਾ ਤੋਂ ਉਲਟ ਚੱਲਿਆ, ਪਾਪੀਆਂ ਦੇ ਭਾਗ ਜਾਗੇ। ਮਹਾਰਾਜ ਕਹਿੰਦੇ ਜਿੱਦਾਂ ਵੇਦਾਂ ਚ ਲਿਖਿਆ ਵਾ, ਜੇ ਇਸ ਹਿਸਾਬ ਨਾਲ ਚੱਲਿਆ ਤਾਂ ਇਹ ਕਰੇ ਸਕਦੇ। ਮਹਾਰਾਜ ਨੇ ਇਹ ਕੱਢ ਕੇ ਸੌਖਾ ਕੰਮ ਦੱਸਦਾ ਵੀ ਇੱਕ ਨਾਮ ਜਪੋ ਸੱਚੇ ਮਨ ਦੇ ਨਾਲ, ਕਰਤੂਤ ਸਾਨੂੰ ਚੇਂਜ ਕਰਨੀ ਪਏਗੀ, ਪ੍ਰੇਮ ਕਰਨਾ ਪਏਗਾ ਹਰ ਕਿਸੇ ਨਾਲ, ਨਹੀਂ ਇਸ਼ਕ ਜਲੋਰੇ ਚੌਂਕਾ ਦੀਆਂ, ਨਹੀਂ ਨਿਯਮ ਅਚਾਰ ਉੱਪਰ ਚੌਂਕਾ ਦੀਆਂ, ਨਹੀਂ ਆਓ ਫੱਗਾ ਕਾ ਨਾਲਾ ਹੁਆ, ਨਹੀਂ ਕਾਫਰ ਮਸਤ ਕਮਾਲਾ ਹੁਆ, ਨਹੀਂ ਦੀਨ ਦੁਨੀ ਸੇ ਮੂੰਹ ਕਾਲਾ ਹੁਆ। ਦੀਨ ਦੁਨੀ ਦੇ ਵਿੱਚ ਮੂੰਹ ਕਾਲਾ ਹੁੰਦਾ, ਸੱਚੇ ਨੂਰ ਸੇ ਨਾਮ ਉਜਾਲਾ ਹੁਆ, ਸੱਚੇ ਮਹਾਰੇ ਪਾਸੇ ਦਾ ਤਾਈ ਮੂੰਹ ਉਜਾਲਾ ਹੁੰਦਾ। ਇਹ ਬੰਦਾ ਤੁਰਦਾ ਇਹ ਦੁਨੀਆਂ ਚ ਫਸਿਆ ਵਾਲਿਆਂ ਦਾ, ਇੰਨੀ ਮੋਹ ਮਮਤਾ ਪਿਆਰ ਚ ਫਸਿਆ ਵਾ, ਮਹਾਰਾਜ ਪਾਸੇ ਨੂੰ ਚੱਲਦਾ ਨਹੀਂ ਹੈ। ਜਦ ਇਹ ਦੁਨੀਆਂ ਵਿੱਚ ਇਹਦਾ ਧੱਕੇ ਪੈਂਦੇ ਆ, ਫੇਰ ਮਹਾਰਾਜ ਪਾਸੇ ਨੂੰ ਚੱਲਦਾ, ਫੇਰ ਮਹਾਰਾਜ ਪਾਸੇ ਦਾ ਉਜਾਲਾ ਹੁੰਦਾ। ਸਿਫਤ ਰਹਿਮੀ ਨਾ ਜਾਨੀ ਜਰਾ, ਬੜੀ ਦਿਆ ਕਦੀਮੀ ਨਾ ਮਾਨੀ ਪਰਾ, ਗਫਾਰੀ ਸਿਫਤ ਕੋ ਨਾ ਜਾਰੀ ਕੀਆ, ਜਵਾਰੀ ਕਾ ਹਾਰੀ ਕੋ ਪਿਆਰੀ ਕੀਆ, ਗਰ ਮਾਲਿਕ ਆਦਤ ਜਾਣਤ ਤੂੰ, ਇੱਕ ਪਲ ਨਾ ਆਦਤ ਛਾੜਤ ਤੂੰ। ਐ ਬੰਦੇ ਤੈਨੂੰ ਮਹਾਰਾਜ ਜੀ ਇਹ ਗੱਲ ਇੱਕ ਵੀ ਆਦਤ ਪਤਾ ਲੱਗ ਗਈ, ਤੂੰ ਇੱਕ ਪਲ ਵੀ ਮਹਾਰਾਜ ਤੋਂ ਦੂਰ ਨਹੀਂ ਜਾ ਸਕਦਾ, ਇੱਕ ਪਲ ਵੀ ਇਬਾਦਤ ਨਹੀਂ ਛੱਡ ਸਕਦਾ। ਜੁਗਾਂ ਜੁਗਾਂ ਦੇ ਤੀਰਥ ਸਭ ਛੋੜੇ, ਚੋਈ ਵਿੱਚ ਆਣ ਵਸਿਆ। ਤੀਰਥਾਂ ਵਿੱਚ ਕਹਿੰਦੇ ਕਈ ਕਹਿੰਦੇ ਤੀਰਥਾਂ ਪਰ ਮਹਾਰਾਜ ਮਿਲ ਜਾਣਾ। ਬੁੱਲੇ ਸ਼ਾਹ ਕਹਿੰਦੇ ਆ ਜੇ ਰੱਬ ਮਿਲਦਾ ਨਾਤਿਆਂ ਧੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ। ਬੁੱਲੇ ਸ਼ਾਹ ਕਹਿੰਦੇ ਜੇ ਰੱਬ ਮਿਲਦਾ ਨਹਾ ਕੇ ਤਾਂ ਡੱਡੂਆਂ ਮੱਛੀਆਂ ਮਿਲ ਜਾਂਦਾ, ਜੇ ਰੱਬ ਮਿਲਦਾ ਮੰਦਰ ਮਸੀਤੀ ਤਾਂ ਮਿਲਦਾ ਜਮ ਚੜਗੀਆਂ, ਜੇ ਰੱਬ ਮਿਲਦਾ ਜੰਗਲ ਬੇਲੀ ਤਾਂ ਮਿਲਦਾ ਗਊਆਂ ਬੱਚੀਆਂ। ਬੁੱਲਿਆ ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ,
ਜਿਨ੍ਹਾਂ ਦੀਆਂ ਗੁਰੂਆਂ ਨਾਲ ਪ੍ਰੀਤਾਂ ਸੱਚੀਆਂ, ਜਿਨ੍ਹਾਂ ਨੂੰ ਪ੍ਰੀਤਾਂ ਸੱਚੀਆਂ ਉਹਨਾਂ ਨੂੰ ਮਾਰਜ ਮਿਲਦੇ। ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ, ਉਹੀ ਮਹਾਰਾਜ ਨੂੰ ਪਾਉਂਦੇ ਨੇ। ਮਹਾਰਾਜ ਨੇ ਉੱਥੇ ਤੀਰਥ ਬਣਾਤਾ ਜਿੱਥੇ ਮਹਾਰਾਜ ਦੇ ਪਿਆਰੇ ਬੈਠੇ ਨਾਮ ਜਪਦੇ ਆ, ਸੱਚੇ ਮਨ ਦਾ ਨਾਮ ਜਪਦੇ ਆ। ਮਹਾਰਾਜ ਨੇ ਉੱਥੇ ਤੀਰਥ ਬਣਾਤਾ, ਉੱਥੇ ਸਭ ਕੁਛ ਲੈ ਕੇ ਆ ਗਏ। ਸਭਨਾ ਜੁਗਾ ਜੁਗਾ ਦੇ ਤੀਰਥ ਸਭ ਛੋੜੇ ਚੋਈ ਵਿੱਚ ਆਣ ਬਸਿਆ, ਉੱਥੇ ਬਸ ਕੇ ਮਹਾਰਾਜ ਜੁਗਾ ਜੁਗਾ ਦੇ ਤੀਰਥ ਸਭ ਨੇ ਆਇਆ, ਚੋਈ ਵਿੱਚ ਰੰਗ ਵਸਿਆ। ਸਾਰੇ ਤੀਰਥ ਮਹਾਰਾਜ ਲੈ ਕੇ ਆ ਗਏ, ਚੋਈ ਦੇ ਵਿੱਚ ਵੀ ਰੰਗ ਵਸ ਗਿਆ। ਜਿੱਥੇ ਮੇਰੇ ਠਾਕੁਰ ਜੀ ਬੈਠ ਗਏ ਉੱਥੇ ਤੀਰਥ ਬਣ ਗਏ, ਜਿਹੜਾ ਉੱਥੇ ਮੱਥਾ ਟੇਕਿਆ ਉੱਥੇ ਪਹੁੰਚ ਗਿਆ, ਤਾਂ ਉਹ ਤੀਰਥਾਂ ਪਹੁੰਚ ਗਿਆ। ਜਿਹਦਾ ਜੋਗੀ ਨੇ ਹੀ ਦਰਸ਼ਨ ਪਾਇਆ, ਜੁਗਾਂ ਜੁਗਾਂ ਦੇ ਵਿੱਚ ਬੈਠੇ ਇੰਨੀ ਤਪੱਸਿਆ ਕਰ ਰਹੇ ਮਹਾਰਾਜ ਦੇ ਦਰਸ਼ਨ ਹੀ ਪਾਏ, ਮਹਾਰਾਜ ਪਾਪੀਆਂ ਦੇ ਪਿੱਛੇ ਆ ਗਿਆ। ਜਦ ਪਾਪੀਆਂ ਦੇ ਨਾਮ ਜਪਿਆ ਮਹਾਰਾਜ ਦਾ ਬਸ ਚ ਹੋ ਗਏ। ਮਹਾਰਾਜ ਪ੍ਰੇਮ ਦੇ ਭੁੱਖੇ ਆ, ਮਹਾਰਾਜ ਪਾਪੀਆਂ ਕੋਲੇ ਪ੍ਰੇਮ ਮਿਲ ਗਿਆ ਮਹਾਰਾਜ ਨੂੰ। ਜੁਗਾਂ ਜੁਗਾਂ ਦੇ ਕਠਿਨ ਪ੍ਰਣ ਤੋੜੇ, ਰਸਤਾ ਸੁਖਾਲਾ ਦੱਸਿਆ ਮਹਾਰਾਜ, ਸੌਖਾ ਰਸਤਾ ਦੱਸਤਾ। ਕਿਆ ਦੱਸਿਆ? ਸਾਰੇ ਦਿਨ ਬੇਕਰੋ ਘਰ ਕਾਰਾ, ਦੋ ਘੜੀ ਭਜਨ ਕਰੋ। ਕਹਿੰਦੇ ਕੰਮ ਵੀ ਕਰਨੇ ਆਏ ਨੀ, ਵਿਹਲੇ ਬੈਠ ਕੇ ਬੇਬੈਠ ਜੇ ਮੈਂ ਨਾਮ ਹੀ ਜਪਣਾ ਬਸ, ਮੈਂ ਤਾਂ ਕੀਰਤਨ ਕਰਨਾ। ਮਹਾਰਾਜ ਕਹਿੰਦੇ ਸਾਰੇ ਦਿਨ ਕੰਮ ਵੀ ਕਰਨੇ ਭਾਈ, ਦੋ ਘੜੀ ਭਜਨ ਵੀ ਕਰਨਾ, ਫੇਰ ਕਿਆ ਹੋਣਾ? ਡਿੱਗ ਪੱਟਣੀ ਨਾ ਪੈਸਾ ਦੇਣਾ, ਇੱਥੇ ਬੈਠੇ ਤਰ ਜਾਣਾ, ਜਿੱਥੇ ਤਾਂ ਨਾਮ ਜਪਣਾ ਬੈਠ ਕੇ। ਕੋਈ ਗੱਲ ਸਮਾਂ ਨੀ ਮਿਲਦਾ, ਸਮਾਂ ਨਾਮ ਜਪਣ ਨੂੰ ਮਿਲਦਾ ਹੀ ਹੈ। ਨਾਮ ਜਪੋ, ਜਿੱਥੇ ਬੈਠੇ ਤੁਸੀਂ ਉੱਥੇ ਨਾਮ ਜਪੋ, ਉੱਥੇ ਬੈਠ ਕੇ ਤਰ ਜਾਣਾ ਨੀ। ਹੁਣ ਬਾਹਰ ਦੇ ਪਿਆਰੇ ਬਾਹਰ ਵੀ ਗਏ ਵੀ ਬਹੁਤ, ਹੁਣ ਸਤਸੰਗ ਵੀ ਥੋੜਾ ਸਰ, ਜਿੱਥੇ ਉੱਥੇ ਬੈਠ ਕੇ ਨਾਮ ਜਪਦੇ ਆ, ਜਿੱਥੇ ਰਹਿੰਦੇ ਉੱਥੇ ਨਾਮ ਜਪਦੇ। ਮਹਾਰਾਜ ਉੱਥੇ ਉਹਨਾਂ ਦਰਸ਼ਨ ਦਿੱਤੇ, ਉੱਥੇ ਕਾਰਜ ਆਪੇ ਕਾਰਜ ਸਵਾਰਦਾ, ਜੇ ਕੋਈ ਰਾਮ ਦਾ ਬਣ ਜਾਏ। ਮਹਾਰਾਜ ਆਪ ਕਾਰਜ ਸਵਾਰਦੇ ਹਨ, ਵਿਗੜੇ ਹੋਏ ਕਾਰਜ ਨੂੰ ਸਵਾਰਨ ਵਾਲੇ ਮਹਾਰਾਜ ਆਪ ਹੈ। ਇਹ ਤਾਂ ਮਹਾਰਾਜ ਭਗਤੋਂ ਕੀ ਬਾਤ ਕੋ ਸੱਚਾ ਤੂੰ ਕਰਤਾ, ਜਪੇ ਤੋ ਗ੍ਰੰਥ ਨੇ ਗਾਈ ਹੋਈ ਹੈ, ਜਾਉ ਉਮੀਦ ਉਲਟੀ ਹੈ ਠਾਕੁਰ ਕੀ ਸਭ ਸੇ, ਮਗਰ ਤੇਰੀ ਰਹਿਮਤ ਮੇ ਆਈ ਹੋਈ ਹੈ। ਮਹਾਰਾਜ ਭਗਤਾਂ ਦੀ ਗੱਲ ਸੱਚ ਕਰਕੇ ਵਿਖਾਉਂਦੇ ਨੇ। ਮਹਾਰਾਜ ਕਹਿੰਦੇ ਮੇਰੇ ਪਰ ਜੋ ਕਹਿ ਦੇਵੇ ਉਹ ਮੈਨੂੰ ਮੰਨਣਾ ਪੈਣਾ, ਜਿਹੜਾ ਕਾਰਜ ਨਹੀਂ ਹੋਣਾ ਹੁੰਦਾ ਉਹ ਮਹਾਰਾਜ ਦੀ ਕਿਰਪਾ ਹੁੰਦੀ ਤਾਂ ਮਹਾਰਾਜ ਉਹ ਆਪਣੇ ਭਗਤਾਂ ਵਾਸਤੇ ਪੂਰੀ ਕਰ ਦਿੰਦੇ ਆ, ਨਾ ਹੋਣ ਵਾਲਾ ਕੰਮ ਵੀ ਉਹ ਮਹਾਰਾਜ ਕਹਿੰਦੇ ਆ ਉਹ ਪੂਰਾ ਕਰ ਦਿੰਦੇ ਆ। ਛੇ ਮਹੀਨੇ ਸਨੰਦਨ ਹੋਇਆ ਪਹਿਲਾਂ,
ਛੇ ਮਹੀਨੇ ਸਮੁੰਦਰ ਹੋਇਆ ਪਹਿਲਾ ਦੇਵਤੇ ਰਾਜ ਲਾਏ। ਅਜਾ ਮੰਦਰ ਪੂਰਾ ਨਾ ਹੋਇਆ, ਅਜਾ ਮੰਦਰ ਪੂਰਾ ਨਾ ਹੋਇਆ, ਸੁਖਣਾ ਵਰਿਆਈਆ। ਮਹਾਰਾਜ ਕਹਿੰਦੇ ਹੈ ਗਾਉ ਮੁਲਖ ਮੇ ਉਸਕਾ ਮੰਦਰ ਹੈ ਚਾਰ ਧਾਮੋ ਕਾ ਸ਼ਾਮ ਸੁੰਦਰ, ਕਿਆ ਜਾਣੇ ਜਾਂ ਨਿਪਟ ਮੰਦਰ ਨਾ ਮੇਰੇ ਸਹਿਬ ਕੋਈ ਜਾਣੇ। ਛੇ ਮਹੀਨੇ ਸੁਨੰਦਨ ਹੋਇਆ ਪਹਿਲਾਂ, ਪ੍ਰੇਮੀਓ ਮੰਦਰ ਕਦੇ ਪੂਰੇ ਹੁੰਦੇ ਨਹੀਂ ਹੈ ਕਦੇ। ਜੇ ਅਸੀਂ ਕਹੀਏ ਵੀ ਅੱਜ ਮੰਦਰ ਪੂਰਾ ਬਣ ਗਿਆ ਜੀ, ਇਹ ਨਹੀਂ ਬਣ ਰਿਹਾ। ਸੰਗਤਾਂ ਵਧੀ ਜਾਂਦੀਆਂ, ਬੜਾ ਕਰਤਾ ਹੋਰ ਸੰਗਤ ਕਿਰਪਾ ਕੀਤੀ ਹੈ। ਸੰਗਤ ਕਹਿੰਦੀ ਮੈਂ ਆ ਕਰਦਾ ਮੰਦਰ ਤੋੜ ਕੇ, ਕਹਿੰਦੀ ਉਹ ਬਣ ਜਾਂਦਾ ਨਵਾਂ ਸਿਸਟਮ, ਇਹ ਫਰਸ਼ ਪਾਇਆ, ਇਹ ਠੀਕ ਨੀ, ਇਹ ਮਾਰਬਲ ਲਗਣਾ, ਇਹ ਨੀ ਲਗਣਾ, ਆ ਲਗਾਣਾ ਹੈ। ਤਾਂ ਗਾਉ ਮੁਲਖ ਦੇ ਵਿੱਚ ਮਹਾਰਾਜ ਦਾ ਮੰਦਰ ਹੈ। ਛੇ ਮਹੀਨੇ ਪਹਿਲੇ ਹੀ ਮਹਾਰਾਜ ਨੇ ਚਮਤਕਾਰ ਦਿਖਾਉਣੇ ਸ਼ੁਰੂ ਕਰ ਦਿੱਤੇ। ਜਿਹੜੇ ਲੰਘਦੇ ਸੀਗੇ ਕੋਲ ਤੋਂ, ਉਹਨਾਂ ਨੂੰ ਮਿਸਤਰੀਆਂ ਦੀ ਰਾਜ ਮਿਸਤਰੀ ਕੰਮ ਕਰਨ ਦੀ ਆਵਾਜ਼ ਆਉਂਦੀ ਸੀ। ਇਹ ਗਾਉ ਮੁਲਖ ਦੇ ਵਿੱਚ ਮੰਦਰ ਮਹਾਰਾਜ ਠਾਕੁਰ ਮਾਤਾ ਜੀ ਦਾ ਮੰਦਰ। ਜਦੋਂ ਲੋਕ ਜਾਂਦੇ ਸੀ ਉੱਥੇ ਤੋਂ ਕੋਲ ਤੋਂ, ਤਾਂ ਲੋਕਾਂ ਨੂੰ ਆਵਾਜ਼ ਸੁਣਦੀ ਹੁੰਦੀ ਸੀ ਵੀ ਇੱਥੇ ਕੋਈ ਲੱਗਿਆ ਕੰਮ ਕਰ ਰਿਹਾ, ਕੋਈ ਕਹਿੰਦੇ ਆਹ ਫੜਾ ਇੱਟ, ਕੋਈ ਆਹ ਕੰਮ ਕਰਾਓ, ਉਹ ਆਵਾਜ਼ਾਂ ਆਉਂਦੀਆਂ ਸੀਗੀਆਂ। ਛੇ ਮਹੀਨੇ ਪਹਿਲੇ ਆਵਾਜ਼ਾਂ ਆਉਣੀ ਸ਼ੁਰੂ ਹੋ ਗਈਆਂ। ਫਿਰ ਮਹਾਰਾਜ ਦਾ ਮੰਦਰ ਬਣਾਇਆ, ਮਹਾਰਾਜ ਨੇ ਆਪ ਕਿਰਪਾ ਕੀਤੀ। ਮਹਾਰਾਜ ਕਹਿੰਦੇ ਉਹ ਇੱਕ ਚਗਾਟ ਦੀ ਛੋਟੀ ਜੀ, ਕਹਿੰਦੇ ਵੀ ਏਦਾਂ ਦੀ ਚਗਾਟ ਹੈ ਇਹ ਮਹਾਰਾਜ, ਇਹ ਚਗਾਟ ਲਗਾਉਣੀ ਹੈ, ਇਹ ਘੱਟ ਹੈ, ਛੋਟੀ ਹੋ ਗਈ ਥੋੜੀ ਜੀ, ਬਹੁਤ ਬੇਸ਼ਕੀਮਤੀ ਵਧੀਆ ਹੈ। ਠਾਕੁਰ ਮਹਾਰਾਜ ਜੀ ਕਹਿੰਦੇ ਕੋਈ ਗੱਲ ਨੀ ਹੈ, ਤੁਸੀਂ ਲਾ ਦੋ ਮਹਾਰਾਜ ਨਾਮ ਲੈ ਕੇ। ਜਦ ਗਾਈ ਪ੍ਰੇਮੀ ਪੂਰੀ ਪੂਰੀ ਆਈ ਹੈ, ਉਹ ਐਸਾ ਮੰਦਰ ਹੈ। ਰਾਤ ਨੂੰ ਮਨੁੱਖ ਕਰੇ ਆਰਤੀ, ਦਿਨ ਨੂੰ ਦੇਵਤੇ ਕਰਨ। ਮਹਾਰਾਜ ਏਦਾਂ ਦੀ ਜਿਹੜੀ ਕਿਰਪਾ ਕਰਦੇ ਮਹਾਰਾਜ ਸਾਡੇ ਪਰ, ਦੇਖੋ ਸਾਡੇ ਵਾਸਤੇ ਮਹਾਰਾਜ ਨੇ ਕਿੰਨਾ ਕੁਛ ਕੀਤਾ। ਮਹਾਰਾਜ ਕਹਿੰਦੇ ਜਿਹਦਾ ਕਿਤੇ ਨਾ ਕੋਈ ਪੁੱਛਦਾ ਹੋਵੇ ਕਿ ਕੋਈ, ਮਹਾਰਾਜ ਕਹਿੰਦੇ ਮੇਰੀ ਤਰਫ ਆ ਜਾਵੇ, ਮੇਰੇ ਕੋਲ ਆ ਜਾਵੇ, ਮੈਂ ਸਾਰੇ ਕਾਰਜ ਉਹਦੇ ਕਰੂੰਗਾ। ਰਾਤ ਨੂੰ ਮਨੁੱਖ ਕਰੇ ਆਰਤੀ, ਦਿਨਾਂ ਨੂੰ ਦੇਵਤੇ ਕਰਨ। ਐਸੀ ਮਿਹਰ ਕਦੇ ਨਾ ਹੋਈ ਜਿਹੜੀ ਤੇ ਆਪ ਜੀ ਕਰੀ। ਏਦਾਂ ਦੀ ਕਿਰਪਾ ਕਦੇ ਹੋਣੀ ਹੈ ਜਿਹੜੀ ਮਹਾਰਾਜ ਕਰ ਦੇਣੀ ਹੈ। ਸਭਨਾ ਤੀਰਥਾਂ ਦਾ ਤੀਰਥ ਬਣਾਇਆ, ਪਾਪੀਆਂ ਦੇ ਬਖਸ਼ਣ ਨੂੰ। ਜਿਹਦਾ ਕਿਤੇ ਨਾ ਹੋਵੇ ਦਸਤਾਰਾ, ਸੋ ਇੱਥੇ ਆਇਆ ਪਾਰ ਪਿਆ। ਪਿਛਲੀ ਜੁਗੀ ਕਮਾਲ ਬਾਨ ਪਕੜੀ, ਪਾਪੀਆਂ ਦਾ ਸਿਰ ਕੱਟਿਆ। ਹੁਣ ਮਿਹਰ ਚਰਜ ਦੀ ਕੀਤੀ, ਪਾਪੀਆਂ ਦਾ ਪੈਰ ਚੱਟਿਆ। ਮਹਾਰਾਜ ਨੇ ਪਾਪੀਆਂ ਨੂੰ ਉਤਾਰਨ ਵਾਸਤੇ ਪਾਪੀਆਂ ਦੇ ਕੋਲੇ ਆ ਗਏ। ਮਹਾਰਾਜ ਨੇ ਮਹਾਰਾਜ ਆਪਣੇ ਕੋਲੇ ਰੱਖ ਲਏ, ਕਹਿੰਦੇ ਮੇਰੇ ਜੱਫੀ ਲੈ, ਆਪਣੀ ਕਸਟਡੀ ਲੈ ਲਿਆ ਭਗਤਾਂ। ਪਿਛਲੀ ਜੁਗੀ ਦੇ ਵਿੱਚ ਮਹਾਰਾਜ ਨੇ ਤੀਰ ਮਾਰ ਮਾਰ ਕੇ ਤ੍ਰੇਤਾ ਲੋਕ ਸ਼੍ਰੀ ਰਾਮ ਜੀ ਨੇ, ਇਹਦਾ ਤੀਰ ਬੱਜੀ ਗਿਆ ਪਰਮ ਧਾਮ ਜਾਏ ਗਿਆ, ਇਹਦਾ ਤੀਰ ਬੱਜੀ ਗਿਆ ਪਰਮ ਧਾਮ।
ਵੀ ਜੁਗੀ ਮਰੋਲੀ ਹੱਥ ਪਗੜੀ ਭਗਤਾਂ ਦਾ ਮਨ ਹਰਿਆ। ਦੁਆਪਰ ਯੁਗ ਕ੍ਰਿਸ਼ਨ ਮਹਾਰਾਜ ਜੀ ਆਏ, ਮੁਰਲੀ ਵਜਾ ਵਜਾ ਕੇ ਮਹਾਰਾਜ ਨੇ ਉਤਾਰ ਦਿੱਤੇ। ਮਨ ਮੋਹਲੇ ਮਹਾਰਾਜ ਨੇ, ਬਸ ਮੁਰਲੀ ਸੁਣੀ ਗਏ, ਮਹਾਰਾਜ ਦੇ ਪ੍ਰੇਮ ਦੇ ਵਿੱਚ ਹੀ ਰੱਖ ਗਏ। ਵੀ ਜੁਗੀ ਮਰੋਲੀ ਹੱਥ ਪਗੜੀ ਭਗਤਾਂ ਦਾ ਮਨ ਹਰਿਆ, ਮਹਾਰਾਜ ਨੇ ਭਗਤਾਂ ਦਾ ਮਨ ਹਰ ਕਰ ਲਿਆ। ਹੁਣ ਮਿਹਰ ਚਰ ਜੀ ਦੀ ਕੀਤੀ, ਪਾਪੀਆਂ ਨੂੰ ਸਿਰ ਦਰਿਆ, ਹੁਣ ਐਡੀ ਕਿਰਪਾ ਕੀਤੀ ਮਹਾਰਾਜ ਨੇ, ਠਾਕੁਰ ਜੀ ਨੇ ਪਾਪੀਆਂ ਨੂੰ ਸਿਰ ਦਰਿਆ, ਵੀ ਜੋ ਮੇਰੇ ਪਾਪੀ ਆ ਮੈਂ ਇਹਨਾਂ ਨੂੰ ਉਤਾਰਦਾ। ਬਸ ਪਾਪੀ ਨੂੰ ਕੋਈ ਪੁੱਛਦਾ ਨਹੀਂ ਸੀਗੀ, ਮਹਾਰਾਜ ਕਹਿੰਦੇ ਮੈਂ ਪੁੱਛੂਗਾ ਪਾਪੀਆਂ ਨੂੰ, ਮੈਂ ਦੱਸਦਾ ਪਾਪੀਆਂ ਨੂੰ। ਮਹਾਰਾਜ ਨੇ ਯਾਰੀ ਲਗਾਈ, ਯਾਰੀ ਲਾਈ ਹੈ ਚੰਡਾਲ ਦਾ ਨਾਲ, ਕਿਆ ਤੇਰੇ ਮਨ ਲੱਗੇ, ਮਨ ਹੈ ਤੇਰੇ ਮਨ ਚ ਕਿਆ ਕਿਆ। ਮਹਾਰਾਜ ਨੇ ਚੰਡਾਲਾਂ ਦੇ ਨਾਲ ਯਾਰੀ ਲਗਾਈ, ਠਾਕੁਰ ਮਹਾ ਚੰਡ ਚੰਡਾਲ, ਏਦਾਂ ਦੇ ਮਹਾਰਾਜ ਨੇ ਇਹ ਚੰਡ ਚੰਡਾਲ ਦੇ ਰਿਹਾ ਗਿਆ। ਮਹਾਰਾਜ ਕਹਿੰਦੇ ਕਰ ਸਾਂਚ ਕਰ ਸਾਂਚ ਕਰ ਸਾਂਚ ਸਾਰੇ, ਜੇ ਆਖੀ ਚੰਡਾ ਲਾਉਂਦੇ ਪਾਈ ਹੋਈ ਹੈ, ਠਾਕੁਰ ਮਹਾ ਚੰਡ ਚੰਡਾਲ ਪਾਪੀ ਤੇਰੇ ਦਰ ਤੇ ਜੇ ਆਸ ਲਾਈ ਹੋਈ ਹੈ, ਅਸੀਂ ਤੇਰੇ ਦਰ ਤੇ ਆਸ ਲਗਾਈ ਹੈ, ਕਿਆ ਪੜੇਗਾ ਸੁਣੇਗਾ ਉਹ ਬੈਠੇਗਾ ਮੇੜੇ, ਪੜੇਗਾ ਸੁਣੇਗਾ ਉਹ ਬੈਠੇਗਾ ਮੇੜੇ, ਜਿਗਰ ਜਾਣ ਸੇ ਜੈ ਮੁਝਕੋ ਭਾਈ ਹੋਈ ਹੈ, ਜੈ ਠਾਕੁਰ ਕੀ ਗੀਤਾ ਹੈ ਅਮਰੀ ਪਲੀਤਾ, ਜੋ ਪੀਤਾ ਸੋ ਜੀਤਾ ਦਵਾਈ ਹੋਈ ਹੈ, ਅਸਾਂ ਜਲਵੇ ਤੇਰੇ ਦੀ ਆਸ ਲਾਈ ਹੋਈ ਹੈ, ਅਸਾਂ ਜਲਵੇ ਤੇਰੇ ਦੀ ਆਸ ਲਾਈ ਹੋਈ ਹੈ। ਮਹਾਰਾਜ ਕਹਿੰਦੇ ਬੀਬਾ ਵਾਲੇ ਤੇ ਘੜੀਆਂ ਜਿਹਦੇ ਨਸੀਬ ਚੰਗੇ ਹੋਣਗੇ ਉਹੀ ਮਹਾਰਾਜ ਦਾ ਨਾਮ ਲੈਣਗੇ, ਕਿਰਪਾ ਕਰਨਗੇ। ਬੋਲੋ ਸਤਿਗੁਰੂ ਸ਼੍ਰੀ ਠਾਕੁਰ ਲਾਲ ਮਹਾਰਾਜ ਕੀ ਜੈ, ਬੋਲੋ ਸ਼੍ਰੀ ਗੁਰੂ ਮਹਾਰਾਜ ਕੀ ਜੈ, ਸ਼੍ਰੀ ਠਾਕੁਰ ਲਾਲ ਮਜੋ ਕਿਰਪਾ ਤੇਰਾ ਨੀ ਚਾਨੇ, ਜੈ ਜੈਕਾਰ ਸੁਣਾਈ ਸ਼੍ਰੀ ਠਾਕੁਰ ਮਹਾਰਾਜ ਆਏ ਅਵਤਾਰ, ਸਭ ਸੰਤਾਨੇ ਸੰਤੋ ਮੇਰੀ ਵਦਮਈ, ਜੇ ਆਰਤੀ ਤੇਜ ਅਖੰਡੀ ਸ਼ਕਤੀਆਂ ਰੇਕਾਈ ਹਰੀ ਹਰੀ ਕੀ, ਅਵਤਾਰ ਕਤਾਰ ਦਸਾਰ ਬੜੇ, ਜਮ ਰਾਜ ਕੀ ਪੀੜ ਬਲੀ ਭਰੀ ਕੀ, ਕਬੀ ਰਾਜ ਕੀ ਕਾਜ ਕੀ ਬਾਜ ਬੜੀ, ਸ਼ੇਸ਼ ਨਾਥ ਕੀ ਪੀਕ ਬਲੀ ਤਕੀ ਕੀ, ਵਿਦੁ ਲੋਗ ਮੇ ਤੋ ਹਰ ਕਮ ਪਮਛੋ, ਵਿਦ ਲੋਕਾ ਦੇ ਹੰਸਾ ਦੇ ਕੀ ਯਰ ਨਈ, ਜੀ ਸੰਖਾ ਦੇ ਸੰਜਰ ਤਾਲ ਬਤ ਕਰਨੇ, ਔਰ ਨਾਰੇ ਸਿੰਘਾ ਦੇ ਕੀ ਤੁਨ ਸ਼ਈ,
ਦੇ ਵੱਡੀ ਅੰਬਰ ਅੰਬਰ ਫੁੱਲਾਂ ਕਿਰਪਾ ਤੇਰਿਆਂ ਦੀ ਚਾਂਦ ਜੈ ਜੈਕਾਰ ਬੁਲਾਈ ਸ੍ਰੀ ਠਾਕੁਰ ਮਹਾਰਾਜ ਆਏ ਅਵਤਾਰ ਲੱਖਾਂ ਪਾਪੀਆਂ ਦੇ ਬੇੜੇ ਪਾਰ ਨਕਾਈ ਸ੍ਰੀ ਠਾਕੁਰ ਮਹਾਰਾਜ ਆਏ ਅਵਤਾਰ ਸਭ ਸੰਤਾਂ ਦੇ ਦੰਦੋ ਮੇਰੀ ਵਰਤਾਈ ਸ੍ਰੀ ਠਾਕੁਰ ਮਹਾਰਾਜ ਆਏ ਅਵਤਾਰ ਲੱਖਾਂ ਪਾਪੀਆਂ ਦੇ ਬੇੜੇ ਪਾਰ ਲਗਾਈ ਮੱਥਾ ਟੇਕਦੇ ਮਹਾਰਾਜ ਤੇਰੇ ਪਿਆਰਿਆਂ ਮੱਥਾ ਟੇਕਦੇ ਮਹਾਰਾਜ ਤੇਰੇ ਪਿਆਰਿਆਂ ਸੀਤਾ ਰਾਮ ਸੀਤਾ ਰਾਮ ਸੀਤਾ ਰਾਮ ਸੀਤਾ ਰਾਮ ਰਾਧੇ ਸ਼ਾਮ ਰਾਧੇ ਸ਼ਾਮ ਰਾਧੇ ਸ਼ਾਮ ਰਾਧੇ ਸ਼ਾਮ ਗੋਰੀ ਸ਼ੰਕਰ ਸੀਤਾ ਰਾਮ ਗੋਰੀ ਸ਼ੰਕਰ ਸੀਤਾ ਰਾਮ ਗੋਰੀ ਸ਼ੰਕਰ ਸੀਤਾ ਰਾਮ ਗੋਰੀ ਸ਼ੰਕਰ ਸੀਤਾ ਮੇਰੀ ਪਲ ਪਲ ਸ਼ਿਤ ਸ਼ਿਤ ਨਮ ਸ਼ਿਤਰ ਮੇਰੀ ਪਲ ਪਲ ਸ਼ਿਤ ਸ਼ਿਤ ਨਮ ਸ਼ਿਤਰ ਗੁਰੂਦੇਵ ਜੀ ਨੂੰ ਸ਼੍ਰੀ ਠਾਕੁਰ ਰਾਮ ਜੀ ਨੂੰ ਗੁਰੂਦੇਵ ਜੀ ਨੂੰ ਸ਼੍ਰੀ ਠਾਕੁਰ ਰਾਮ ਜੀ ਗੁਰੂ ਮਹਾਰਾਜ ਜੀ ਨੂੰ ਗੁਰੂ ਮਹਾਰਾਜ